ਸਤਿ ਸ਼੍ਰੀ ਅਕਾਲ ਵਰਲਡ ਨਿਊਜ਼ ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡਾ ਰੋਮਨ ਬਾਜਵਾ। ਖਬਰਾਂ ਦੀ ਸ਼ੁਰੂਆਤ ਕਰਾਂਗੇ ਪਰ ਸਭ ਤੋਂ ਪਹਿਲਾਂ ਇੱਕ ਨਜ਼ਰ ਹੁਣ ਤੱਕ ਦੀਆਂ ਹੈਡਲਾਈਨਸ ਤੇ। ਟਵਿੱਟਰ ਨੇ 70,000 ਤੋਂ ਵੱਧ ਅਕਾਊਂਟ ਕੀਤੇ ਬੰਦ। QAnon ਨਾਲ ਸੰਬੰਧਿਤ ਸਮੱਗਰੀ ਸ਼ੇਅਰ ਕਰ ਰਹੇ ਸਨ ਇਹ ਸਾਰੇ ਅਕਾਊਂਟ। ਖੁਦ ਨੂੰ ਟਰੰਪ ਦਾ ਸਮਰਥਕ ਦੱਸ ਰਹੇ ਸਨ ਇਹ ਗਰੁੱਪ। ਲੇ ਯੂਨੀਵਰਸਿਟੀ ਨੇ ਡੋਨਾਲਡ ਟਰੰਪ ਦੀ ਆਨਰੇਰੀ ਡਿਗਰੀ ਕੀਤੀ ਰੱਦ। ਵਾਸ਼ਿੰਗਟਨ ਵਿੱਚ ਹੋਏ ਪ੍ਰਦਰਸ਼ਨ ਤੋਂ ਬਾਅਦ ਲੇ ਯੂਨੀਵਰਸਿਟੀ ਨੇ ਲਿਆ ਫੈਸਲਾ। ਜੋ ਬਿਡਨ ਵੱਲੋਂ ਨਵੀਂ ਕੈਬਨਿਟ ਦਾ ਗਠਨ। CIA ਦੇ ਡਾਇਰੈਕਟਰ ਵਜੋਂ ਡਿਪਲੋਮੈਟ ਵਿਲੀਅਮਸ ਬਰਨਸ ਦੀ ਕੀਤੀ ਗਈ ਚੋਣ। ਰੂਸ ਅਤੇ ਜਾਰਡਨ ਵਿੱਚ ਰਾਜਦੂਤ ਵਜੋਂ ਸੇਵਾਵਾਂ ਨਿਭਾ ਚੁੱਕੇ ਨੇ ਬਰਨਸ। ਸਿੱਖਾਂ ਵੱਲੋਂ ਅਮਰੀਕਾ ਲਈ ਅਰਦਾਸ ਕਰਨ ਦੀ ਅਪੀਲ। ਈਕੋ ਸਿੱਖ ਅਤੇ ਗੁਰੂ ਨਾਨਕ ਸਿੱਖ ਫਾਊਂਡੇਸ਼ਨ ਦੇ ਬਾਨੀ ਡਾਕਟਰ ਰਾਜਵੰਤ ਸਿੰਘ ਨੇ ਵਾਸ਼ਿੰਗਟਨ ਦੀ ਚਰਚ ਵਿੱਚ ਸਿੱਖ ਧਰਮ ਵੱਲੋਂ ਕੀਤੀ ਦੇਸ਼ ਦੀ ਏਕਤਾ, ਸ਼ਾਂਤੀ ਅਤੇ ਸੁਖਾਵੇਂ ਮਾਹੌਲ ਲਈ ਕੀਤੀ ਅਰਦਾਸ। ਕਿਹਾ ਸਿੱਖ ਧਰਮ ਦੇ ਅਧਿਆਤਮਕ ਪੱਖ ਨੂੰ ਦੁਨੀਆ ਭਰ ਵਿੱਚ ਕੀਤਾ ਜਾਵੇ ਉਜਾਗਰ। ਤੇ ਗੁਰਦੁਆਰਾ ਸਿੱਖ ਸੰਗਤ ਟੋਰੰਗਾ ਵੱਲੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸਿੱਖ ਪਰੇਡ ਦਾ ਆਯੋਜਨ। ਵੱਡੀ ਗਿਣਤੀ ਵਿੱਚ ਸੰਗਤ ਨੇ ਕੀਤੀ ਸ਼ਮੂਲੀਅਤ। ਸੋਸ਼ਲ ਮੀਡੀਆ ਪਲੇਟਫਾਰਮ ਟਵਿੱਟਰ, ਫੇਸਬੁੱਕ ਆਦਿ ਅਮਰੀਕੀ ਸੰਸਦ ਵਿੱਚ ਹੋਈ ਹਿੰਸਾ ਦੇ ਬਾਅਦ ਤੋਂ ਕਾਫੀ ਸਾਵਧਾਨੀ ਵਰਤ ਰਹੇ ਨੇ। ਟਵਿੱਟਰ ਨੇ ਦੱਸਿਆ ਕਿ ਉਸਨੇ ਕੈਨੋਨ ਨਾਲ ਸੰਬੰਧਿਤ ਸਮੱਗਰੀ ਸ਼ੇਅਰ ਕਰ ਰਹੇ ਕਰੀਬ 70,000 ਅਕਾਊਂਟ ਨੂੰ ਬੰਦ ਕਰ ਦਿੱਤਾ ਹੈ। ਇਹ ਸਾਰੇ ਖੁਦ ਨੂੰ ਟਰੰਪ ਦਾ ਸਮਰਥਕ ਦੱਸ ਰਹੇ ਸਨ ਅਤੇ ਫਾਰ ਰਾਈਟ ਕਨਸਪੀਰੇਸੀ ਥਿਊਰੀ ਗਰੁੱਪ QAnon ਵੱਲੋਂ ਪ੍ਰਚਾਰਿਤ ਤੱਥਹੀਣ ਕੰਟੈਂਟ ਸ਼ੇਅਰ ਕਰ ਰਹੇ ਸਨ। ਇਹ ਸਾਰੇ ਇਸ ਕੰਟੈਂਟ ਦੇ ਜ਼ਰੀਏ ਕੈਪੀਟਲ ਹਿਲ ਤੇ ਹੋਏ ਹਮਲੇ ਨੂੰ ਸਹੀ ਠਹਿਰਾਉਣ ਦੀ ਕੋਸ਼ਿਸ਼ ਕਰ ਰਹੇ ਸਨ। ਟਵਿੱਟਰ ਨੇ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਵਾਸ਼ਿੰਗਟਨ ਵਿੱਚ ਹੋਈਆਂ ਹਿੰਸਕ ਘਟਨਾਵਾਂ ਦੇ ਮੱਦੇਨਜ਼ਰ ਅਤੇ ਇਸ ਦੇ ਫੈਲਾਉਣ ਦੀ ਇੱਛਾਵਾਂ ਦੇ ਵਿੱਚ ਅਸੀਂ ਉਨ੍ਹਾਂ ਹਜ਼ਾਰਾਂ ਟਵਿੱਟਰ ਅਕਾਊਂਟਸ ਨੂੰ ਸ਼ੁੱਕਰਵਾਰ ਤੋਂ ਹਮੇਸ਼ਾ ਲਈ ਬੰਦ ਕਰਨਾ ਸ਼ੁਰੂ ਕਰ ਰਹੇ ਹਾਂ ਜੋ ਕਿ ਕੈਨੋਨ ਨਾਲ ਸੰਬੰਧਿਤ ਕੰਟੈਂਟ ਪ੍ਰਚਾਰਿਤ ਕਰ ਰਹੇ ਸਨ। ਅਮਰੀਕਾ ਦੀ ਰਾਜਧਾਨੀ ਵਾਸ਼ਿੰਗਟਨ DC ਵਿੱਚ ਰਾਸ਼ਟਰਪਤੀ ਟਰੰਪ ਦੇ ਹਮਾਇਤੀਆਂ ਦੀ ਭੀੜ ਦੁਆਰਾ ਕੈਪੀਟਲ ਇਮਾਰਤ ਤੇ ਹਮਲਾ ਕਰਨ ਦੇ ਬਾਅਦ ਲੇ ਯੂਨੀਵਰਸਿਟੀ ਨੇ ਤਕਰੀਬਨ 30 ਸਾਲ ਪਹਿਲਾਂ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਦਿੱਤੀ ਆਨਰੇਰੀ ਡਿਗਰੀ ਨੂੰ ਖਾਰਜ ਕਰ ਦਿੱਤਾ ਹੈ। ਪੈਨਸਿਲਵੇਨੀਆ ਤੇ ਬੈਥਹਮ ਦੀ ਇਸ ਨਿੱਜੀ ਯੂਨੀਵਰਸਿਟੀ ਲੇ ਨੇ ਬਿਆਨ ਜਾਰੀ ਕਰਦੇ ਦੱਸਿਆ ਕਿ ਲੇ ਯੂਨੀਵਰਸਿਟੀ ਟਰਸਟੀਜ਼ ਬੋਰਡ ਦੀ ਕਾਰਜਕਾਰੀ ਕਮੇਟੀ ਨੇ ਵੀਰਵਾਰ ਨੂੰ ਇੱਕ ਵਿਸ਼ੇਸ਼ ਸੈਸ਼ਨ ਵਿੱਚ ਡੋਨਾਲਡ ਜੇ ਟਰੰਪ ਨੂੰ 1988 ਵਿੱਚ ਦਿੱਤੀ ਗਈ ਆਨਰੇਰੀ ਡਿਗਰੀ ਨੂੰ ਵਾਪਸ ਅਤੇ ਰੱਦ ਕਰਨ ਲਈ ਵੋਟ ਦੇਣ ਉਪਰੰਤ ਯੂਨੀਵਰਸਿਟੀ ਦੇ ਬੋਰਡ ਆਫ ਟਰਸਟੀਜ਼ ਨੇ ਸ਼ੁੱਕਰਵਾਰ ਨੂੰ ਇਸ ਫੈਸਲੇ ਦੀ ਪੁਸ਼ਟੀ ਕੀਤੀ। ਇਹ ਦੱਸ ਦਈਏ ਕਿ ਇਸ ਯੂਨੀਵਰਸਿਟੀ ਨੇ ਰਾਸ਼ਟਰਪਤੀ ਟਰੰਪ ਨੂੰ 1988 ਵਿੱਚ ਇਸ ਦੀ ਸ਼ੁਰੂਆਤ ਵੇਲੇ ਭਾਸ਼ਣ ਦੇਣ ਲਈ ਬੁਲਾਉਣ ਤੇ ਆਨਰੇਰੀ ਡਿਗਰੀ ਪ੍ਰਦਾਨ ਕਰਕੇ ਸਨਮਾਨ ਦਿੱਤਾ ਸੀ। ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਜੋ ਬਿਡਨ ਨੇ ਸੋਮਵਾਰ ਨੂੰ ਸਾਬਕਾ ਡਿਪਲੋਮੈਟ ਵਿਲੀਅਮ ਬਰਨਸ ਨੂੰ ਕੇਂਦਰੀ ਖੁਫੀਆ ਏਜੰਸੀ ਯਾਨੀ CIA ਦੀ ਅਗਵਾਈ ਕਰਨ ਲਈ ਡਾਇਰੈਕਟਰ ਦੇ ਤੌਰ ਤੇ ਚੁਣੇ ਜਾਣ ਦੀ ਘੋਸ਼ਣਾ ਕਰਦਿਆਂ ਇੱਕ ਬਿਆਨ ਵਿੱਚ ਕਿਹਾ ਹੈ ਕਿ ਅਮਰੀਕਾ ਵਾਸੀ ਬਰਨਸ ਦੇ ਅਗਲੇ CIA ਦੇ ਡਾਇਰੈਕਟਰ ਵਜੋਂ ਚੁਣੇ ਜਾਣ ਉਪਰੰਤ ਹੁਣ ਚੰਗੀ ਤਰ੍ਹਾਂ ਸੋਚ ਸਕਣਗੇ। ਰੂਸ ਅਤੇ ਜਾਰਡਨ ਵਿੱਚ ਰਾਜਦੂਤ ਵਜੋਂ ਸੇਵਾਵਾਂ ਨਿਭਾ ਚੁੱਕੇ ਬਰਨਸ ਬਿਡਨ ਲਈ ਇੱਕ ਵੱਡੀ ਨਾਮਜ਼ਦਗੀ ਨੇ। ਬਰਨਸ ਨੇ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਦੇ ਅਧੀਨ ਰਾਜ ਦੇ ਡਿਪਟੀ ਸੈਕਟਰੀ ਦੇ ਤੌਰ ਤੇ ਸੇਵਾ ਨਿਭਾਉਣ ਦੇ ਨਾਲ ਰਿਪਬਲਿਕਨ ਅਤੇ ਡੈਮੋਕ੍ਰੈਟਿਕ ਪ੍ਰਸ਼ਾਸਨ ਵਿੱਚ ਵੀ 3 ਦਹਾਕਿਆਂ ਦੇ ਕੈਰੀਅਰ ਵਿੱਚ ਹੋਰ ਡਿਪਲੋਮੈਟਿਕ ਅਹੁਦਿਆਂ ਤੇ ਵੀ ਕੰਮ ਕੀਤਾ ਹੈ। ਬਿਡਨ ਟੀਮ ਦੇ ਮੁਤਾਬਿਕ ਸੈਨੇਟ ਦੁਆਰਾ ਪੁਸ਼ਟੀ ਕੀਤੇ ਜਾਣ ਦੇ ਬਾਅਦ ਬਰਨਸ CID ਦੇ ਡਾਇਰੈਕਟਰ ਵਜੋਂ ਸੇਵਾ ਕਰਨ ਵਾਲੇ ਪਹਿਲੇ ਡਿਪਲੋਮੈਟ ਹੋਣਗੇ। ਮਾਸਕੋ ਖੇਤਰ ਵਿੱਚ ਰੂਸੀ ਫੌਜ ਦੀ ਬੱਸ ਤੇ ਇੱਕ ਟਰੱਕ ਦੀ ਟੱਕਰ ਹੋ ਜਾਣ ਦੌਰਾਨ 4 ਲੋਕਾਂ ਦੀ ਮੌਤ ਹੋਣ ਦੀ ਖਬਰ ਹੈ ਜਦਕਿ 42 ਲੋਕ ਜ਼ਖਮੀ ਹੋ ਜਾ ਰਹੇ ਨੇ। ਰੂਸ ਸੁਰੱਖਿਆ ਮੰਤਰਾਲੇ ਨੇ ਇਸ ਦੀ ਜਾਣਕਾਰੀ ਦਿੱਤੀ ਹੈ। ਹਾਈਵੇ ਤੇ ਵਾਪਰੇ ਹਾਦਸੇ ਵਿੱਚ ਪਹਿਲਾਂ 6 ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਸੀ ਪਰ ਮੰਤਰਾਲੇ ਨੇ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਫੌਜ ਦੇ ਕਾਫਲੇ ਨਾਲ ਟੱਕਰ ਵਿੱਚ 42 ਕਰਮਚਾਰੀ ਜ਼ਖਮੀ ਹੋਏ ਅਤੇ 4 ਕਰਮਚਾਰੀਆਂ ਦੀ ਮੌਤ ਹੋਈ ਹੈ। ਮੰਤਰਾਲੇ ਨੇ ਕਿਹਾ ਕਿ ਇੱਕ ਟਰੱਕ ਡਰਾਈਵਰ ਆਪਣੀ ਗੱਡੀ ਤੋਂ ਕੰਟਰੋਲ ਗੁਆ ਬੈਠਾ ਅਤੇ ਰਾਜਧਾਨੀ ਦੇ ਉੱਤਰ ਪੱਛਮ ਵਿੱਚ ਇੱਕ ਹਾਈਵੇ ਤੇ ਮਿਲਟਰੀ ਬੱਸਾਂ ਦੇ ਕਾਫਲੇ ਤੇ ਚੜ੍ਹ ਗਿਆ। 2 ਪੀੜਤਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ 2 ਹੋਰਾਂ ਦੀ ਹਸਪਤਾਲ ਲਿਜਾਂਦੇ ਸਮੇਂ ਮੌਤ ਹੋ ਗਈ। COVID-19 ਨੇ ਜਿੱਥੇ ਦੁਨੀਆ ਭਰ ਵਿੱਚ ਭਾਰੀ ਤਬਾਹੀ ਮਚਾਈ ਉੱਥੇ ਅਮਰੀਕਾ ਵਿੱਚ ਇਸ ਦਾ ਸਭ ਤੋਂ ਜ਼ਿਆਦਾ ਅਸਰ ਦੇਖਣ ਨੂੰ ਮਿਲਿਆ। ਇਕੱਲੇ ਅਮਰੀਕਾ ਵਿੱਚ 4 ਲੱਖ ਦੇ ਕਰੀਬ ਲੋਕਾਂ ਦੀ ਇਸ ਮਹਾਮਾਰੀ ਨਾਲ ਮੌਤ ਹੋ ਗਈ ਅਤੇ ਪਿਛਲੇ ਦਿਨੀ ਅਮਰੀਕਾ ਦੀ ਰਾਜਧਾਨੀ ਵਿੱਚ ਸੰਸਦ ਹਿਲ ਕੈਪੀਟਲ ਵਿੱਚ ਟਰੰਪ ਸਮਰਥਕਾਂ ਵੱਲੋਂ ਕੀਤੀ ਹਿੰਸਾ ਨਾਲ ਜਿੱਥੇ ਪੂਰੀ ਦੁਨੀਆ ਵਿੱਚ ਅਮਰੀਕਾ ਦੀ ਸਾਖ ਖਰਾਬ ਹੋਣ ਨਾਲ ਏਕਤਾ ਅਖੰਡਤਾ ਨੂੰ ਭਾਰੀ ਠੇਸ ਪਹੁੰਚੀ ਹੈ। ਉੱਥੇ ਅਮਰੀਕਾ ਵਿੱਚ ਸੁਖਾਵਾਂ ਮਾਹੌਲ ਪੈਦਾ ਕਰਨ ਲਈ ਸਿੱਖ ਕੌਮ ਵੱਲੋਂ ਅਮਰੀਕਾ ਲਈ ਅਰਦਾਸ ਕਰਨ ਦੀ ਅਪੀਲ ਕੀਤੀ ਗਈ ਹੈ। ਇਸ ਮੌਕੇ ਈਕੋ ਸਿੱਖ ਦੇ ਬਾਨੀ ਅਤੇ ਗੁਰੂ ਨਾਨਕ ਸਿੱਖ ਫਾਊਂਡੇਸ਼ਨ ਦੇ ਸੰਸਥਾਪਕ ਡਾਕਟਰ ਰਾਜਵੰਤ ਸਿੰਘ ਨੇ ਵਾਸ਼ਿੰਗਟਨ ਨੈਸ਼ਨਲ ਚਰਚ ਵਿੱਚ ਗੁਰੂ ਨਾਨਕ ਦੇਵ ਜੀ ਦੇ ਸ਼ਬਦ ਤੇ ਗੁਰਬਾਣੀ ਦੀਆਂ ਤੁਕਾਂ ਉਚਾਰ ਕੇ ਅਰਦਾਸ ਕੀਤੀ। ਇਸ ਦੇ ਨਾਲ ਹੀ ਉਨ੍ਹਾਂ ਅਪੀਲ ਕੀਤੀ ਹੈ ਕਿ ਇਸ ਐਤਵਾਰ ਨੂੰ ਗੁਰਦੁਆਰਾ ਸਾਹਿਬਾਨਾਂ ਵਿੱਚ ਅਰਦਾਸ ਅਤੇ ਸਹਿਜ ਪਾਠ ਰੱਖ ਕੇ ਅਮਰੀਕਾ ਵਿੱਚ ਸੁਖ ਸ਼ਾਂਤੀ ਅਤੇ ਸੁਖਾਵੇਂ ਮਾਹੌਲ ਲਈ ਅਰਦਾਸ ਕੀਤੀ ਜਾਏ ਤਾਂ ਜੋ ਸਿੱਖ ਧਰਮ ਦੇ ਅਧਿਆਤਮਕ ਪੱਖ ਨੂੰ ਦੁਨੀਆ ਭਰ ਵਿੱਚ ਉਜਾਗਰ ਕੀਤਾ ਜਾ ਸਕੇ।
ਵੀਰੋ ਤੇ ਭੈਣੋ, ਇੱਥੇ ਵਾਸ਼ਿੰਗਟਨ ਨੈਸ਼ਨਲ ਕੈਥੀਡਰਲ ਦੇ ਵਿੱਚ ਅੱਜ ਸਿੱਖ ਕੌਮ ਵੱਲੋਂ ਇੱਕ ਜਿਹੜੀ ਅਰਦਾਸ ਕਰਨ ਦਾ ਮੌਕਾ ਮਿਲਿਆ, ਕਿਉਂਕਿ ਇੱਥੋਂ ਦੇ ਜਿਹੜੇ ਡੀਨ ਨੇ, ਜਿਹੜੇ ਧਾਰਮਿਕ ਨੇਤਾ ਨੇ, ਡੀਨ ਹੌਲਰਿਥ, ਉਹਨਾਂ ਨੇ ਸਾਰੇ ਧਰਮਾਂ ਦੇ ਰਿਪਰੈਜ਼ੈਂਟੇਟਿਵਸ ਨੂੰ ਬੁਲਾਇਆ ਕਿ ਇੱਥੇ ਆ ਕੇ ਪ੍ਰੇਅਰ ਕੀਤੀ ਜਾਵੇ। ਹਰ ਰੋਜ਼ ਇੱਕ ਧਰਮ ਵੱਲੋਂ ਪ੍ਰੇਅਰ ਕੀਤੀ ਜਾਂਦੀ ਹੈ ਤੇ ਅੱਜ ਸਿੱਖ ਕੌਮ ਵੱਲੋਂ ਜਨਵਰੀ 11 ਹੁਣੇ ਜਿਹੜੀ ਅਰਦਾਸ ਕੀਤੀ ਗਈ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸ਼ਬਦ ਪੜ੍ਹਿਆ। ਮੈਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਉਚਾਰੀਆਂ ਹੋਈਆਂ ਕੁਝ ਗੁਰਬਾਣੀ ਦੀਆਂ ਤੁਕਾਂ ਉਚਾਰ ਕੇ ਅਰਦਾਸ ਕੀਤੀ ਹੈ ਇਸ ਦੇਸ਼ ਲਈ। ਤੇ ਅਮਰੀਕਾ ਜਿਸ ਤਰ੍ਹਾਂ ਦੇ ਚੈਲੰਜਸ ਦੇ ਸਾਹਮਣੇ ਸਾਨੂੰ ਜੋ ਨਜ਼ਰ ਆ ਰਹੇ ਨੇ, ਜਿਸ ਤਰ੍ਹਾਂ ਇੱਥੇ ਦੁਫਾੜ ਹੋਇਆ ਸਾਰਾ ਦੇਸ਼, ਤੇ ਜਿਸ ਤਰ੍ਹਾਂ ਦੀ ਇਲੈਕਸ਼ਨਸ ਦੇ ਜਿਹੜੇ ਰਿਜ਼ਲਟਸ ਨੇ ਉਹ ਜਿਸ ਤਰ੍ਹਾਂ ਡਿਸਪਿਊਟ ਕੀਤੇ ਗਏ ਨੇ, ਉਹਨਾਂ ਦੇ ਉੱਤੇ ਕਾਫੀ ਚਰਚਾ ਕੀਤੀ ਗਈ ਕਿ ਝੂਠ ਹੋਇਆ ਤੇ ਚੋਰੀ ਹੋਈ ਹੈ ਤੇ ਲੋਕਾਂ ਦੀਆਂ ਜਿਹੜੀਆਂ ਵੋਟਾਂ ਨੇ ਉਹ ਗਲਤ ਤਰੀਕੇ ਨਾਲ ਪਵਾਈਆਂ ਗਈਆਂ ਨੇ, ਜਿਹੜੀ ਕਿ ਸੱਚਾਈ ਨਹੀਂ ਹੈ। ਪਰ ਇਹ ਜਿਹੜਾ ਝੂਠ ਹੈ ਇਹ ਇੰਨਾ ਕੁ ਜ਼ਿਆਦਾ ਪ੍ਰਚਾਰਿਆ ਗਿਆ ਜਿਹਦੇ ਨਾਲ ਲੋਕੀ ਭੜਕ ਗਏ ਨੇ ਤੇ ਜਿਹਦੇ ਕਰਕੇ ਪਿਛਲੇ ਬੁੱਧਵਾਰ ਅਮਰੀਕਾ ਦੀ ਰਾਜਧਾਨੀ ਦੇ ਵਿੱਚ ਜੋ ਬਹੁਤ ਹੀ ਕਾਨੂੰਨੀ ਕਾਰਵਾਈ ਕੀਤੀ ਗਈ ਕੁਝ ਲੋਕਾਂ ਵੱਲੋਂ, ਤੇ ਕੈਪੀਟਲ ਹਿਲ ਤੇ ਹਮਲਾ ਕੀਤਾ ਗਿਆ ਔਰ ਉਹਦੇ ਨਾਲ ਸਾਰਾ ਜਿਹੜਾ ਅਮਰੀਕਾ ਦਾ ਪੋਲੀਟੀਕਲ ਸਿਸਟਮ ਸ਼ੇਕ ਹੋ ਗਿਆ, ਇੱਕਦਮ ਜਿੱਦਾਂ ਹਿਲ ਜੁਲ ਗਿਆ ਸਾਰਾ ਸਿਸਟਮ। ਸੋ ਇਹਨੂੰ ਬੜੇ ਸਾਲ ਲੱਗਣਗੇ ਇਕੱਠਿਆਂ ਕਰਨ ਨੂੰ, ਇਸ ਦੇਸ਼ ਨੂੰ ਸਹੀ ਲੀਹਾਂ ਤੇ ਪਾਉਣ ਲਈ, ਜਦ ਕਿ ਇਸ ਦੇਸ਼ ਦਾ ਜਿਹੜਾ ਰਾਜਨੀਤਿਕ ਸਿਸਟਮ ਹੈ ਉਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਔਰ ਸਾਰੀ ਦੁਨੀਆ ਦੇ ਵਿੱਚ ਇੱਕ ਬੈਲੈਂਸ ਬਣਾਉਣ ਦੇ ਵਿੱਚ ਬੜਾ ਵੱਡਾ ਰੋਲ ਹੈ ਅਮਰੀਕਾ ਦਾ। ਸੋ ਇੱਥੇ ਜੇ ਇਸ ਕਿਸਮ ਦਾ ਜਿਹੜਾ ਉਥਲ ਪੁਥਲ ਹੁੰਦੀ ਹੈ ਉਹਦਾ ਅਸਰ ਸਾਰੇ ਪਾਸੇ ਪੈਂਦਾ ਹੈ। ਸੋ ਬੇਨਤੀ ਹੈ ਕਿ ਜਿਸ ਤਰ੍ਹਾਂ ਇਸ ਚਰਚ ਜਿਹੜਾ ਵਾਸ਼ਿੰਗਟਨ ਨੈਸ਼ਨਲ ਕੈਥੀਡਰਲ ਹੈ, ਜਿੱਥੇ ਹਰ ਅਮਰੀਕਨ ਪ੍ਰੈਜ਼ੀਡੈਂਟ ਦੇ ਲਈ ਅਰਦਾਸ ਹੁੰਦੀ ਹੈ ਇਨੋਗ੍ਰੇਸ਼ਨ ਤੋਂ ਬਾਅਦ, ਹੁਣ ਵੀ ਜਨਵਰੀ 20 ਨੂੰ ਪ੍ਰੈਜ਼ੀਡੈਂਟ ਬਾਈਡਨ ਦੀ ਇਨੋਗਰਲ ਜਿਹੜੀ ਉੱਥੇ ਹੋਏਗੀ ਸਹੁੰ ਚੁੱਕਣ ਦੀ ਸੈਰੇਮਨੀ, ਉਸ ਤੋਂ ਬਾਅਦ ਅਗਲੇ ਦਿਨ ਇੱਥੇ ਸਾਰੇ ਧਰਮਾਂ ਵੱਲੋਂ ਪ੍ਰੇਅਰ ਕੀਤੀ ਜਾਂਦੀ ਹੈ। ਇਹ ਪਿਛਲੇ 150 ਸਾਲ ਦੀ ਟ੍ਰੈਡੀਸ਼ਨ ਹੈ। ਸੋ ਇਸ ਚਰਚ ਵੱਲੋਂ ਦਾਸ ਨੂੰ ਇਨਵਾਈਟ ਕੀਤਾ ਗਿਆ ਸੀ ਅੱਜ ਵੀ ਸਿੱਖ ਧਰਮ ਵੱਲੋਂ ਤੁਸੀਂ ਆ ਕੇ ਇੱਥੇ ਅਰਦਾਸ ਕਰੋ। ਸੋ ਹੁਣੇ ਅਰਦਾਸ ਕਰਕੇ ਮੈਂ ਬਾਹਰ ਨਿਕਲਿਆ। ਸੋ ਮੇਰੀ ਬੇਨਤੀ ਹੈ ਕਿ ਆਪਾਂ ਸਾਰੇ ਗੁਰਦੁਆਰਾ ਸਾਹਿਬ ਜਿੰਨੇ ਵੀ ਅਮਰੀਕਾ ਦੇ ਵਿੱਚ ਨੇ, ਸਾਰਿਆਂ ਦੇ ਵਿੱਚ ਐਸ ਕਮਿੰਗ ਸੰਡੇ ਨੂੰ ਆਪਾਂ ਜ਼ਰੂਰ ਅਰਦਾਸ ਕਰੀਏ, ਸਹਿਜ ਪਾਠ ਰੱਖੀਏ, ਸਹਿਜ ਪਾਠ ਦਾ ਭੋਗ ਪਾਈਏ ਤੇ ਲੋਕਲ ਪੋਲੀਟੀਕਲ ਲੀਡਰਸ ਨੂੰ ਬੁਲਾਈਏ, ਸੈਨੇਟਰਸ ਨੂੰ, ਕਾਂਗਰਸਮੈਨ ਨੂੰ ਦੱਸੀਏ ਕਿ ਅਸੀਂ ਜਿਹੜੀ ਸਾਡੀ ਕੌਮ ਹੈ ਉਨੀ ਹੀ ਚਿੰਤਤ ਹੈ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਇਸ ਦੇਸ਼ ਦੇ ਵਿੱਚ ਯੂਨਿਟੀ ਹੋਵੇ, ਇਸ ਦੇਸ਼ ਦੇ ਵਿੱਚ ਇਕੱਠ ਹੋਵੇ ਤੇ ਇਹ ਜਿਹੜਾ ਦੇਸ਼ ਹੈ ਸਹੀ ਦਿਸ਼ਾ ਵੱਲ ਜਾ ਸਕੇ। ਸੋ ਉਹਦੇ ਲਈ ਅਰਦਾਸ ਕਰਨੀ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਗੁਰਦੁਆਰਾ ਸਿੱਖ ਸੰਗਤ ਟੋਰੰਗਾ ਵੱਲੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸਿੱਖ ਪਰੇਡ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਨੇ ਸ਼ਮੂਲੀਅਤ ਕੀਤੀ। ਇਸ ਸਿੱਖ ਪਰੇਡ ਦੀ ਖਾਸ ਗੱਲ ਇਹ ਰਹੀ ਕਿ ਇਸ ਵਿੱਚ ਸਿੱਖ ਧਰਮ ਤੋਂ ਇਲਾਵਾ ਵੱਖ-ਵੱਖ ਕਮਿਊਨਿਟੀਜ਼ ਨੇ ਸ਼ਮੂਲੀਅਤ ਕੀਤੀ ਅਤੇ ਇਸ ਪਰੇਡ ਦਾ ਆਨੰਦ ਮਾਣਿਆ। ਇੱਥੇ ਦੱਸ ਦਈਏ ਕਿ ਹਰ ਸਾਲ ਗੁਰਦੁਆਰਾ ਸਾਹਿਬ ਵੱਲੋਂ ਪ੍ਰਕਾਸ਼ ਪੁਰਬ ਮਨਾਏ ਜਾਂਦੇ ਨੇ, ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸਥਾਨਕ ਸੰਗਤ ਵੱਲੋਂ ਵੱਧ ਚੜ੍ਹ ਕੇ ਹਾਜ਼ਰੀਆਂ ਭਰੀਆਂ ਜਾਂਦੀਆਂ ਨੇ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਜਾਂਦੀਆਂ ਨੇ। ਇਸ ਮੌਕੇ ਗੁਰੂ ਕਾ ਲੰਗਰ ਅਟੁੱਟ ਵਰਤਾਇਆ ਗਿਆ। ਸਟੈਨ ਫੁਲਰ 99 ਸਾਲਾਂ ਦੇ ਉਹ ਵਿਅਕਤੀ ਨੇ ਜੋ ਦੂਜੇ ਵਿਸ਼ਵ ਯੁੱਧ ਦਾ ਅਨੁਭਵ ਬਿਆਨਦੇ ਨੇ। ਉਹਨਾਂ ਨੂੰ ਕੈਨੇਡੀਅਨ ਹੀਰੋ ਵਜੋਂ ਵੀ ਜਾਣਿਆ ਜਾਂਦਾ ਹੈ। ਇਹ ਵੀ ਮੰਨਿਆ ਜਾਂਦਾ ਹੈ ਕਿ ਉਹਨਾਂ ਦੀ ਬਹਾਦਰੀ ਦੇ ਕਾਰਨ ਹੀ ਸ਼ਾਂਤਮਈ ਤਰੀਕੇ ਦੇ ਨਾਲ ਕੈਨੇਡਾ ਵਾਸੀਆਂ ਦਾ ਜੀਵਨ ਨਿਰਬਾਹ ਹੋ ਰਿਹਾ ਹੈ। ਦੂਜੇ ਵਿਸ਼ਵ ਯੁੱਧ ਦੀ 75ਵੀਂ ਵਰ੍ਹੇਗੰਢ ਤੇ ਉਹਨਾਂ ਆਪਣੇ ਵਿਚਾਰ ਸਾਂਝੇ ਕੀਤੇ। Mr. Fuller, it's an honor to meet you today. While I wish we could meet there in person, we have to wait until it's safe to travel again. You're one of the veterans that gave so much for us to make sure we have what we have today. Mr. Fuller, I'm looking forward to hearing from you and to be able to speak with you, to hear about your experiences. It is an honor and privilege to be able to meet with you today, sir. Thank you. When I enlisted, I went to the Belgian Armories to enlist, and the Coburg Artillery was recruiting. And the guy said, "Do you have any disabilities?" I said, "Well, I had a bone in my foot, broke a log roll down it cutting wood." Well, he said, "Your disability," he said, "we can't take you." So at that time, the buses only run every 2 or 3 hours from
Belleville to Picton. So I struck out walking. It's 25 miles. So I got about 3 rides. Finally, an old PP officer came along and stopped me. He said, "Are you vagrant or what are you doing?" No, I said, "I'm heading to the armories. I want to sign up." I said, "Get in the car. I'll take you over the rest of the way." So I got over there. It was 11 o'clock at night. So the guard commander said, "Have you anything to eat?" And I said, "No, not lately." I said, "I'll make you up a jam sandwich and I'll show you where to sleep." So the next morning, I had to go to the medical doctor and check my health and everything out, and then they started giving us our needles. And that was the beginning of my military career there. Well done. And how long total were you in Italy? About 1.5 years. We were in Italy about 1.5 years and about 18 months in Sicily. Mm-hmm. And when we left Italy, we went into Belgium and trained in Belgium. And then we went into action in Holland. You know, stepping up in the right time can make a huge difference for generations to come, and you're an outstanding example of that, Mr. Fuller. Thanks. Well, thanks very much for taking your time to speak to me. I sure appreciate it. It's a pleasure and an honor. Best part of my job. Thank you, sir. Take good care, Mr. Fuller. Thank you, Mr. Fuller. Thank you. And a late Happy New Year. ਚੁਣੌਤੀਆਂ ਭਰੇ ਸਮੇਂ ਵਿੱਚ ਸਾਬਕਾ ਕੌਮਾਂਤਰੀ ਵਿਦਿਆਰਥੀਆਂ ਦੀ ਮਦਦ ਲਈ ਕੈਨੇਡਾ ਸਰਕਾਰ ਵੱਲੋਂ ਓਪਨ ਵਰਕ ਪਰਮਿਟ ਦਾ ਐਲਾਨ ਕੀਤਾ ਗਿਆ ਹੈ। ਇਮੀਗ੍ਰੇਸ਼ਨ ਰਿਫਿਊਜ਼ਸ ਤੇ ਸਿਟੀਜ਼ਨਸ਼ਿਪ ਮੰਤਰੀ ਮਾਰਕੋ ਐਲ ਮੈਡੀਸਿਨੋ ਨੇ ਇਸ ਸੰਬੰਧ ਵਿੱਚ ਐਲਾਨ ਕੀਤਾ ਹੈ। ਉਨ੍ਹਾਂ ਕਿਹਾ ਕਿ ਕੌਮਾਂਤਰੀ ਵਿਦਿਆਰਥੀਆਂ ਵੱਲੋਂ ਕੈਨੇਡਾ ਦੇ ਅਰਥਚਾਰੇ ਵਿੱਚ ਸਾਲਾਨਾ $21 ਬਿਲੀਅਨ ਦਾ ਯੋਗਦਾਨ ਪਾਇਆ ਜਾਂਦਾ ਹੈ। ਇਸ ਵਾਰੀ ਮਹਾਮਾਰੀ ਕਾਰਨ ਕੌਮਾਂਤਰੀ ਵਿਦਿਆਰਥੀਆਂ ਨੂੰ ਕਈ ਤਰ੍ਹਾਂ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ। ਕਈ ਕੌਮਾਂਤਰੀ ਵਿਦਿਆਰਥੀ ਜਿਨ੍ਹਾਂ ਕੋਲ ਪੋਸਟ ਗ੍ਰੈਜੂਏਟ ਵਰਕ ਪਰਮਿਟ ਯਾਨੀ PGWP ਹੈ ਨੂੰ ਪਰਮਾਨੈਂਟ ਰੈਜ਼ੀਡੈਂਸ ਲਈ ਅਪਲਾਈ ਕਰਨ ਵਾਸਤੇ ਕੰਮ ਦਾ ਤਜਰਬਾ ਹਾਸਲ ਕਰਨ ਵਿੱਚ ਦਿੱਕਤ ਪੇਸ਼ ਆਈ। ਮੈਡੀਸਿਨੋ ਵੱਲੋਂ ਕੀਤੇ ਗਏ ਐਲਾਨ ਮੁਤਾਬਿਕ ਮਹਾਮਾਰੀ ਕਾਰਨ ਕੈਨੇਡਾ ਵਿੱਚ ਪ੍ਰਭਾਵਿਤ ਹੋਏ ਵਿਦੇਸ਼ੀ ਨਾਗਰਿਕਾਂ ਜਿਨ੍ਹਾਂ ਦਾ PGWP ਐਕਸਪਾਇਰ ਹੋ ਚੁੱਕਿਆ ਹੈ ਜਾਂ ਐਕਸਪਾਇਰ ਹੋਣ ਵਾਲਾ ਹੈ ਉਹਨਾਂ ਨੂੰ ਇੱਕ ਹੋਰ ਓਪਨ ਵਰਕ ਪਰਮਿਟ ਲਈ ਅਪਲਾਈ ਕਰਨ ਦਾ ਮੌਕਾ ਦਿੱਤਾ ਜਾ ਰਿਹਾ ਹੈ। ਇਹ 18 ਮਹੀਨਿਆਂ ਲਈ ਵੈਲਿਡ ਰਹੇਗਾ, ਜਿਸ ਨਾਲ ਸਾਬਕਾ ਕੌਮਾਂਤਰੀ ਵਿਦਿਆਰਥੀਆਂ ਨੂੰ ਕੈਨੇਡਾ ਰਹਿਣ ਦਾ ਮੌਕਾ ਮਿਲੇਗਾ ਤੇ ਉੱਥੇ ਵੀ ਇਹ ਰੋਜ਼ਗਾਰ ਦੀ ਭਾਲ ਕਰ ਸਕਣਗੇ ਤੇ ਇਸ ਦੇਸ਼ ਵਿੱਚ ਆਪਣਾ ਭਵਿੱਖ ਸੰਵਾਰ ਸਕਣਗੇ। ਕੈਨੇਡਾ ਦੀ ਪਬਲਿਕ ਸਰਵਿਸ ਐਂਡ ਪ੍ਰੋਕਿਉਰਮੈਂਟ ਮਿਨਿਸਟਰ ਅਨੀਤਾ ਅਨੰਦ ਨੇ ਕਿਹਾ ਕਿ ਸਤੰਬਰ ਦੇ ਅੰਤ ਤੱਕ ਸਾਰੇ ਕੈਨੇਡੀਆਂ ਨੂੰ COVID-19 ਵੈਕਸੀਨ ਪ੍ਰਦਾਨ ਕਰ ਦਿੱਤੀ ਜਾਏਗੀ। ਉਨ੍ਹਾਂ ਕਿਹਾ ਕਿ ਸਰਕਾਰ ਹਰੇਕ ਨਾਗਰਿਕ ਤੱਕ ਵੈਕਸੀਨ ਪਹੁੰਚਾਉਣ ਲਈ ਦੋ ਪੱਖੀ ਸੋਚ ਅਪਣਾ ਰਹੀ ਹੈ। ਇਸ ਦੌਰਾਨ ਉਨ੍ਹਾਂ ਨੇ COVID-19 ਵੈਕਸੀਨ ਦੀ ਟੀਕਾਕਰਨ ਪ੍ਰਕਿਰਿਆ ਬਾਰੇ ਵੀ ਜਾਣਕਾਰੀ ਦਿੱਤੀ। Because it is really important for Canadians to know that we are pursuing a two-pronged approach to ensure that we can vaccinate all Canadians by the end of September. The first, of course, is the one you alluded to. That is making sure that we have the distribution of approved vaccines, 6 million in Q1, hitting 30 to 38 million in Q2, and hitting 74 million vaccines in Q3. That's the first road. The second road is through the exercise of options. And you have seen prior to Christmas that we exercised 20 million options of Moderna. So that allows us to have 40 million doses of Moderna now, in addition to our 20 million Pfizer doses. And of course, those are the two approved vaccines to date. And that allows us to hit about 30 million Canadians. And we will continue to pursue the exercise of options with vaccine companies that have been approved. And we will make sure that those options can be delivered, those doses can be delivered within the time frame needed to ensure that all Canadians are inoculated by the end of September 2021. We are in continual discussions relating to the exercise of options with Moderna and Pfizer, and I will let you know as soon as we reach some conclusions on those discussions. The key for us in the exercise of options is the early delivery of doses to Canada. Okay. That was what motivated our
decision to exercise the 20 million Moderna options prior to the holidays, and we are continually in those discussions for accelerated delivery from Q2 to Q1, Q3 to Q2, on an ongoing basis with suppliers. Well, let me be clear, and again, I'm glad you asked that question, is that we are leaving no stone unturned in our negotiations and have not left any stone unturned. Indeed, that is why we have been able to be one of the first countries to inoculate its citizens, one of the first countries to sign with Pfizer and Moderna to be at the front of the line with these companies and to make sure that we can start inoculations in all jurisdictions in Canada. It's been that fortitude at the bargaining table that has led us to this spot. Having said that, when we put items like price on the table, you have to remember that countries around the world are doing the same thing. And so from a company's perspective, what we are hearing back is that there is also an issue from their end in terms of their capacity. What can they produce and how fast can they produce doses for all the countries that are seeking this product at the exact same time. So I look at Canada's position relative to all countries in the world and continue to say we need to accelerate our deliveries, but by the same token, there are peer countries that haven't begun vaccinating at all. Australia, for example. विश्व भर ਵਿੱਚ ਕਰੋੜਾਂ ਲੋਕ ਕੋਰੋਨਾ ਮਹਾਮਾਰੀ ਦਾ ਸ਼ਿਕਾਰ ਹੋਏ। ਖੁਸ਼ਕਿਸਮਤੀ ਨਾਲ ਕਈਆਂ ਨੇ ਇਸ ਹਲਾਮਤ ਨੂੰ ਮਾਤ ਵੀ ਦਿੱਤੀ ਅਤੇ ਬਦਕਿਸਮਤੀ ਨਾਲ ਕਈ ਜ਼ਿੰਦਗੀ ਦੀ ਜੰਗ ਹਾਰ ਗਏ। रूथ कैस्टोलेट इस महामारी ਨੂੰ ਮਾਤ ਦੇਣ ਵਾਲਿਆਂ ਵਿੱਚੋਂ ਸ਼ਾਮਿਲ ਇੱਕ ਮਹਿਲਾ ਹੈ, ਪਰ ਮਈ ਵਿੱਚ ਇਸ ਮਹਾਮਾਰੀ ਦਾ ਸ਼ਿਕਾਰ ਹੋਣ ਕਾਰਨ ਆਏ ਸਰੀਰਕ ਬਦਲਾਵਾਂ ਦਾ ਸਾਹਮਣਾ ਕਰ ਰਹੀ ਹੈ। ਉਹਨਾਂ ਦੱਸਿਆ ਕਿ ਉਹ ਇਸ ਵਾਇਰਸ ਦੇ ਚਿਰਸਥਾਈ ਲੱਛਣਾਂ ਦਾ ਅਨੁਭਵ ਕਰ ਰਹੀ ਹੈ। So I started with a fever, and I hadn't had a fever in years, so that was very odd for me. And then I had a lot of shortness of breath, and that just really worried me. And a couple of days after, I started with a cough, and I just thought, oh my goodness, do I have this? And I had a fever for about 7 days. I had a really bad cough. There were a couple of times where I thought I wasn't going to make it. I thought my husband was going to find me dead. Actually, I couldn't breathe at all. It was horrible. And after I was finished with that acute phase, I thought, okay, I'm going to get better. And, you know, people are a little bit sore after, you know, they get sick, so I'll just get better. And actually, I just got worse. I started getting a lot of neurological issues, horrible muscles and joint pain where everything was throbbing, migraines, tremors. I wasn't even able to hold a glass of water. And it was just so concerning. I had no idea what was happening. So for me, the after effects of it has been worse than the acute phase. So it set me off to have neurological issues, gastrointestinal issues, the muscle and joint as well, cardiac. I'm still short of breath. My pulmonary tests seem okay, but I'm still short of breath all the time. I haven't been able to, return to work, to do even 40% of what I used to do before. I was so active. I was so happy-go-lucky, and it has really just changed my whole entire life. I'm on medication for pain, for the autonomic nervous system because I guess it got dysregulated. I'm on heart medication. I'm on many different supplements. Also trying to boost my immune system because it got wiped. And I'm just on so many things. I'm on IV therapy as well. I'm trying everything that I can possibly try to just get better and just make it, through the days. And every day is different. And I have no foresight on how tomorrow is actually going to be either. I have hypermobility syndrome. However, that doesn't cause you, everyday pain or you're not immunocompromised because of it. I do have an allergy to the cold. So that is an autoimmune disorder. However, it didn't affect me every day or even every month at all. Only in the winter months and sometimes. So I was very healthy. I was very active. I was actually saying all the time I'm in the best health of my life. I was gardening for like 5 hours a day, walking dogs, working, cooking, painting, and I can't do any of that right now. ओंटारियो ਦੇ ਸਿੱਖਿਆ ਮੰਤਰੀ ਸਟੀਫਨ ਲੀਚੇ ਨੇ ਐਲਾਨ ਕੀਤਾ ਕਿ ਸੂਬੇ ਅੰਦਰ ਫਰੰਟਲਾਈਨ ਵਰਕਰਾਂ ਦੇ ਬੱਚਿਆਂ ਲਈ ਮੁਫਤ ਦੇਖਭਾਲ ਮਾਪਦੰਡਾਂ ਦਾ ਵਿਸਥਾਰ ਕੀਤਾ ਜਾਏਗਾ। ਉਹਨਾਂ ਕਿਹਾ ਕਿ 12 ਜਨਵਰੀ ਤੱਕ ਇਸ ਪ੍ਰੋਗਰਾਮ ਲਈ ਅਪਲਾਈ ਕੀਤਾ ਜਾ ਸਕਦਾ ਹੈ।
ਨਾਲ ਹੀ ਉਹਨਾਂ ਐਲੀਮੈਂਟਰੀ ਸਕੂਲਾਂ ਵਿੱਚ ਬੱਚਿਆਂ ਦੀ ਵਾਪਸੀ ਨੂੰ 25 ਜਨਵਰੀ ਤੱਕ ਵਧਾ ਦਿੱਤਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਪ੍ਰੋਵਿੰਸ ਅੰਦਰ ਕੋਵਿਡ-19 ਦੀ ਸਥਿਤੀ ਬਾਰੇ ਵੀ ਜਾਣਕਾਰੀ ਦਿੱਤੀ। Obviously, I've been working very hard over the past weeks with an aim to get our kids back to class as soon as is possible and as it is safe. In the meantime, we have frontline workers within our communities doing incredible work to keep us safe. Nurses and doctors, PSWs, those that are sacrificing to ensure that our communities are safe, that our hospitals continue to deliver good support to families that need it most. But we recognize as this elementary school closure is extended, that more people, more emergency and frontline workers will need support in this province. And that's why today we're announcing an extension of the emergency and free childcare we're providing to our frontline workers. The first phase of it existed for this week, but obviously given the extension to the 25th, we think it is reasonable to extend that free service for another 2 weeks and to expand it to include more frontline workers within our economy and within our society. People like those in the Canadian Border Service Agency working to ensure the integrity of our borders, critical at this time as we deal with the pandemic. Women and men who work in our emergency shelters, our children's aid societies, people who are doing incredible work to the most vulnerable in our communities, and likewise, those workers that have to go into those isolation motels and hotels, helping to support those vulnerable and low-income families so that they can isolate safely and that we can help reduce the risk within those communities. And so today we're expanding that capacity. We have the utilization to date of roughly 2,200 individuals have taken up our offer of free childcare. We have capacity of roughly 28,000. Expanding this will allow us to responsibly build up and enable more workers to receive free childcare during this difficult time while these individuals have to physically go into class, or rather physically go into work. And that's the basis of our expansion today. In addition, I want to remind parents that on Monday, January 11th, all children between the ages of 12 and up to grade 12 can apply for the Support for Learners program. That's ontario.ca/support for learners, where you're eligible for $200 for every child between that age bracket. You can sign up online. It takes roughly 2 weeks from verification to receive monies directly into your pockets. And obviously we continue to work with the Chief Medical Officer of Health over the coming period of time to ensure that kids can return to school when it is safe, building up our protocol with additional investments and layers of prevention to enable that return. We all want that. I think we're all firmly committed to doing that. We just want to make sure it is first safe. Yes, the modeling numbers will be coming out on Monday, led by our doctors at the command table. I have seen those data points, and they are alarming. Roughly 117% spike in cases for young people between the 27th of December and January 3rd, once schools were closed, once they were home effectively and outside of our schools. There was a massive spike in case numbers, and that's alarming. It's concerning, obviously, for any objective mind that sees that. कैम्ब्रिज नेड़े हाईवे 401 ਤੇ ਦੋ ਗੱਡੀਆਂ ਦੀ ਆਪਸੀ ਟੱਕਰ ਵਿੱਚ ਦੋ ਵਿਅਕਤੀਆਂ ਦੀ ਮੌਤ ਹੋ ਗਈ। ਪ੍ਰੋਵਿੰਸ਼ੀਅਲ ਪੁਲਿਸ ਦਾ ਕਹਿਣਾ ਹੈ ਕਿ ਹਾਦਸਾ ਰਾਤ ਕਰੀਬ 8:30 ਵਜੇ ਗੁਐਲਫ ਲਾਈਨ ਤੋਂ 1 ਕਿਲੋਮੀਟਰ ਪਹਿਲਾਂ ਹਾਈਵੇ ਦੀਆਂ ਪੂਰਬ ਵਾਲੀਆਂ ਲੇਨਸ ਉੱਤੇ ਹੋਇਆ। ਚਸ਼ਮਦੀਦਾਂ ਵੱਲੋਂ ਦਿੱਤੀ ਗਈ ਜਾਣਕਾਰੀ ਮੁਤਾਬਿਕ ਹਾਦਸੇ ਤੋਂ ਠੀਕ ਪਹਿਲਾਂ ਸਿਲਵਰ ਰੰਗ ਦੀ ਐਸਯੂਵੀ ਬਹੁਤ ਤੇਜ਼ੀ ਨਾਲ ਕਦੇ ਟ੍ਰੈਫਿਕ ਦੇ ਅੰਦਰ ਤੇ ਕਦੇ ਬਾਹਰ ਜਾ ਰਹੀ ਸੀ। ਜਦੋਂ ਇਹ ਗੱਡੀ ਸੱਜੀ ਲੇਨ ਵਿੱਚ ਸੀ ਤਾਂ ਉਸ ਸਮੇਂ ਇੱਕ ਟਰਾਂਸਪੋਰਟ ਟਰੱਕ ਇਸ ਨਾਲ ਆ ਟਕਰਾਇਆ। ਪੁਲਿਸ ਨੇ ਦੱਸਿਆ ਕਿ ਗੱਡੀ ਵਿੱਚ ਸਵਾਰ ਦੋ ਪੁਰਸ਼ਾਂ ਨੂੰ ਮੌਕੇ ਤੇ ਹੀ ਮ੍ਰਿਤਕ ਐਲਾਨ ਕੀਤਾ ਗਿਆ। ਹਾਈਵੇ ਦੀਆਂ ਪੂਰਬ ਵਾਲੀਆਂ ਲੇਨਸ ਤੇ ਹਾਈਵੇ 6 ਉੱਤੇ ਸਵੇਰ ਵੇਲੇ ਬੰਦ ਰਹਿਣ ਦੀ ਸੰਭਾਵਨਾ ਹੈ। ਬਲੂਅਰ ਸਬਵੇ ਸਟੇਸ਼ਨ ਵਿੱਚ ਹਥੌੜੀ ਨਾਲ ਕੀਤੇ ਗਏ ਹਮਲੇ ਵਿੱਚ ਕਈ ਵਿਅਕਤੀ ਜ਼ਖਮੀ ਹੋ ਗਏ ਅਤੇ ਇੱਕ ਵਿਅਕਤੀ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਹਥੌੜੀ ਲੈ ਕੇ ਲੋਕਾਂ ਉੱਤੇ ਵਾਰ ਕਰਨ ਵਾਲੇ ਵਿਅਕਤੀ ਦੇ ਸੰਬੰਧ ਵਿੱਚ ਰਿਪੋਰਟ ਕਰਕੇ ਪੁਲਿਸ ਨੂੰ ਰਾਤ 8:44 ਤੇ ਸਬਵੇ ਸਟੇਸ਼ਨ ਦੇ ਪਲੇਟਫਾਰਮ ਉੱਤੇ ਸੱਦਿਆ ਗਿਆ। ਪੈਰਾਮੈਡੀਕਲਸ ਨੇ ਦੱਸਿਆ ਕਿ ਇਸ ਦੌਰਾਨ ਜ਼ਖਮੀ ਹੋਏ 3 ਵਿਅਕਤੀਆਂ ਦਾ ਇਲਾਜ ਕੀਤਾ ਗਿਆ। ਇੱਕ ਵਿਅਕਤੀ ਨੂੰ ਇਲਾਜ ਲਈ ਹਸਪਤਾਲ ਲਿਜਾਇਆ ਗਿਆ, ਜਦਕਿ 2 ਹੋਰਨਾਂ ਦਾ ਮੌਕੇ ਤੇ ਹੀ ਇਲਾਜ ਕਰਤਾ ਗਿਆ। ਹਮਲਾ ਕਰਨ ਤੋਂ ਬਾਅਦ ਮਸ਼ਕੂਕ ਮੌਕੇ ਤੋਂ ਫਰਾਰ ਹੋ ਗਿਆ ਸੀ, ਪਰ ਪੁਲਿਸ ਉਸ ਨੂੰ ਲੱਭਣ ਵਿੱਚ ਕਾਮਯਾਬ ਰਹੀ ਅਤੇ ਫਿਰ ਉਸ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਫਿਲਹਾਲ ਵਰਲਡ ਨਿਊਜ਼ ਵਿੱਚ ਇੰਨਾ ਹੀ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਦੀ ਜਾਣਕਾਰੀ ਲਈ ਤੁਸੀਂ ਬਣੇ ਰਹੋ ਸਾਡੇ ਨਾਲ ਚੜ੍ਹਦੀਕਲਾ ਟਾਈਮ ਟੀਵੀ ਤੇ। ਧੰਨਵਾਦ।